सड़कों पर घूमती रही कि चौंक च लंबी पै जाती सी गड्डियां रोक दिंदी सी गड्डियां मूहरे लंबी पै जाती सी सड़कों पर आ चार महीने गर्मी दे मई जून जुलाई अगस्त इन्हें भैन ने सड़कों पर कटे ये कुड़ी जमा ठीक हो गई सी बापू मैं तो हूँ पछाणी हाँ ओहो फिर बापू इत आपस जद गल सुन ला सीता भैन नी मेरी उठ खड़ी हो चौंक दे विच पैण थल्ले किन्ना टाइम हो गया ऐ कर दी बापू तू ओनू इहदे नाल रख दिंदा इहने ठीक हो जाणा सीगा इह उहदे करके बिमार हो हां जी ओह टेंशन ज्यादा लै गई वाहिगुरु जी का खालसा वाहिगुरु जी की फतेह जी पठानकोट तो धार कलां तो लैके आए ने इस भैन नूं सीता नाम आ भैन दा सीता दा राम आ जिहड़ा राजेश कुमार विशिष्ट नाटकां च सीरियल दे विच कम करदा एक्टर आ पर 10-11 साल हो गए इहनूं मेंटली अपसैट होई नूं हुण इन्नी कु अपसैट हो गई भी सड़कां ते घूमदी आ नहाउण दी धोण दी पहनण दी पैण दी बोलण दी कोई सुझ नहीं कोई समझ नहीं आ बजुर्ग बाप इधर हो जाओ भीरे माड़ा जिहा जोगराज जी खड़े हो जाओ जोगराज जी माड़ा जिहा तुसीं देखो बापू दी किड्डी कद काठी सी पर हालातां ने बापू नूं हराता कपड़े फटे पए आ धी दे मगर घूमदे ने जुत्तियां घसियां पईआं जवान धी आ प्यो दी तां इज्जत आ सहुरिआं ने जवाब देता कोर्ट केस चलिया कई साल धी उन्हां कोले आ बापू कहिंदा मैं पाल नहीं सकदा सी मैं पढ़ा नहीं सकदा सी उहनूं दोती उहनां नूं देती भी तुसीं उस चीज़ की टेंशन इन्नी कि ज़्यादा लै गई शिवांगी उहदा नाम हाँ जी शिवांगी दी शिवांगी नूं इन्ना प्यार करदी असीं तां भैण अपनी बेटी नूं उहदे करके होर ज़्यादा टेंशन च होर डिप्रैशन चले गई धन्यवाद आ हरजिंदर सिंह बेदी साहब SDM साहब पहला पठानकोट सीगे हुण इत्थे लुधियाणे ने गुरु नानक देव जी महाराज जी की कॉलेज दे विचों उह परिवार जिन्हां दे बेटे हरजिंदर सिंह बेदी बहुत ही चंगे सूझवान ने उन्होंने अज तो 6-7 महीने पहला साढ़े कोल भेजिया सी इस भैण नूं कैंप च लैके आए सी इत्थे नूं दाखिल किया इत्थे भैण रही 1.5-2 महीने बिल्कुल ठीक होके चले गई उदों भी हालत आही सी तो उत्थे जाके फिर बापू दसदा भी सहुरिआं नूं चले गई आपदे उत्थे भी नहीं गई उन्होंने बाड़िया नहीं करे उन्होंने जवाब देता वापस भेजती उत्तों फिर दोबारा उही टेंशन वध गई बेटी नूं भी नहीं मिलन दिता फिर उन्होंने नहीं जदों इत्थों गई सीधी उत्थे चले गई वो बेटी आप ही नहीं मिली बाद चों भेजी ही उन्हें घर भी भेजी ही उन्होंने एक दो दिन रह के गई पर ਉਹ ਵੀ ਨਹੀਂ ਮਿਲੀ ਇਹਨੂੰ ਡਰਦੀ ਸੀ ਇਹਦੇ ਕੋਲ ਮੈਨੂੰ ਮਾਰੇ ਕੁੱਟੇ ਨਾ ਉਹਦੇ ਦਿਮਾਗ 'ਚ ਡਰ ਬੈਠਾ ਹਾਂਜੀ ਡਰ ਬੈ ਕਿਉਂਕਿ ਠੀਕ ਨਹੀਂ ਸੀਗੀ ਸ਼ਿਵਾਂਗੀ ਦੇ ਵੀ ਦਿਲ 'ਚ ਡਰ ਬੈਠਾ ਹੋਇਆ ਕੁਛ ਬੈਠ ਗਿਆ ਡਰ ਕੁਛ ਬੱਚੇ ਦੇ ਕੋਲ ਆਪਾਂ ਉੱਦਾਂ ਦੀਆਂ ਗੱਲਾਂ ਕਰਾਂਗੇ ਉਹ ਵੀ ਦਿਮਾਗ 'ਤੇ ਅਸਰ ਕਰਦੀਆਂ ਚੀਜ਼ਾਂ ਅਤੇ ਅੱਜ ਇਸ ਭੈਣ ਦੀ ਜ਼ਿੰਦਗੀ ਹੈ ਜਿਹੜੀ ਉਹ ਕਿਸ ਕਦਰ ਨਰਕ ਬਣੀ ਪਈ ਆ ਉਹਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਇਸ ਟਾਈਮ ਸੀਤਾ ਭੈਣ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਕਿਵੇਂ ਲੈ ਕੇ ਆਏ ਨੇ ਧੱਕੇ ਦੇ ਨਾਲ ਕਿਵੇਂ ਜ਼ਬਰਦਸਤੀ ਪਿੰਡਾਂ 'ਚੋਂ ਲੱਭ ਲੱਭ ਕੇ SDM ਸਾਹਿਬ ਦੀ ਜਿਹੜੀ ਟੀਮ ਆ ਥੱਲੇ ਮੁਲਾਜ਼ਮ ਕੰਮ ਕਰਦੇ ਸੀ ਉਹਨਾਂ ਨੇ ਹੁਣ ਤੋਂ ਬਦਲ ਕੇ ਪਠਾਨਕੋਟ ਤੋਂ ਲੁਧਿਆਣੇ ਆ ਗਏ ਹਾਲਾਂਕਿ ਉਹਨਾਂ ਨੇ ਉੱਥੇ ਆਪਣੇ ਦਫ਼ਤਰ ਫੋਨ ਕੀਤਾ ਦੂਸਰੇ SDM ਸਾਹਿਬ ਨੂੰ ਉਹਨਾਂ ਨੇ ਉੱਥੋਂ ਮੁਲਾਜ਼ਮ ਭੇਜੇ ਬਾਪੂ ਦੀ ਮਦਦ ਕਰਾਈ ਉੱਥੋਂ ਐਂਬੂਲੈਂਸ ਕਰਾ ਕੇ ਇੱਥੇ ਪਹੁੰਚਦਾ ਕੀਤਾ ਸੀ ਤਾਂ ਭੈਣ ਬਾਪੂ ਉਹ ਜਮੇ ਠੀਕ ਹੋ ਗਈ ਸੀ ਇਹ ਹੋ ਤੇ ਗਈ ਸੀ ਠੀਕ ਜੀ ਚਾਰ ਚਾਰ ਨੂੰ ਉੱਥੇ ਵੀ ਕਾਫੀ ਦਿਨ ਲੱਗੇ ਉਦੋਂ ਵੀ ਆਪ ਗਈ ਕਹਿੰਦੀ ਮੈਂ ਛੁੱਟੀ ਲੈਣੀ ਹਾਂ ਹਾਂਜੀ ਛੁੱਟੀ ਬਾਰ ਬਾਰ ਇਹੋ ਕਹਿੰਦੀ ਫਿਰ ਹੁਣ ਆਪਾਂ ਧੱਕਾ ਨਹੀਂ ਨਾ ਕਰਦੇ ਹਾਂਜੀ ਨਹੀਂ ਨਹੀਂ ਠੀਕ ਹੈ ਉੱਥੇ ਦਵਾਈ ਨਹੀਂ ਖਾਂਦੀ ਸਾਡੇ ਪਰ ਸਾਡੇ ਹੱਥੋਂ ਜਿਹੜੀ ਦਵਾਈ ਦਿੱਤੀ ਨਹੀਂ ਖਾਦੀ ਚੋਰੀ ਛੱਪੀ ਖਾਦੀ ਫਿਰ ਘਰੋਂ ਹੀ ਨਿਕਲ ਤੁਰੀ ਜੀ ਕਦੀ ਕਿਤੋਂ ਲੱਭ ਕੇ ਲਿਆਉਣਾ ਕਦੀ ਕਿਤੋਂ ਫਿਰ ਇਸ ਤਰ੍ਹਾਂ ਦਵਾਈਆਂ
ਨਹੀਂ ਖਾ ਸਕੀ ਪੂਰੀ ਸਾਡੇ ਹੱਥੋਂ ਪਾਣੀ ਵੀ ਨਹੀਂ ਪੀਂਦੀ ਜੀ ਸੀਤਾ ਪਾਪਾ ਨਾਲ ਕਾਹਤੋਂ ਲੜਦੀ ਆ ਤੂੰ ਮਾਂ ਨਾਲ ਵੀ ਭੈਣ ਭਰਾ ਨਾਲ ਵੀ ਕੋਈ ਨਾ ਹਜ਼ਾਰੇ ਉਧਰ ਹੋਤੇ ਔਰ ਮੇਰੇ ਕਿੰਨੇ ਸਾਲ ਹੋ ਗਏ ਬਾਪੂ ਨੂੰ ਇੰਦਾ ਹੋਈ ਨੂੰ ਇਹ ਜੀ ਕੋਈ ਤਿੰਨ ਚਾਰ ਚਾਰ ਕੁ ਸਾਲ ਤੋਂ ਨਾ ਜ਼ਿਆਦਾ ਯਕੀਨ ਆਉਣਾ ਸ਼ੁਰੂ ਹੋ ਗਿਆ ਪਹਿਲਾਂ ਮਮੂਲੀ ਮਮੂਲੀ ਅਸੀਂ ਸੋਚਿਆ ਵੀ ਕਈ ਬੱਚੇ ਜਿੱਦੀ ਹੁੰਦੇ ਨੇ ਜਿੱਦ ਖੋਰ ਕਰ ਲਈ ਹੈ ਤੇ ਉਹਨਾਂ ਕੋਰਟ ਕੇਸ 11 ਸਾਲ ਚੱਲਿਆ ਸਹੁਰਿਆਂ ਨਾਲ ਹਾਂਜੀ ਖੁਦ ਰੈਡੀ ਹੁੰਦੀ ਜਦ ਮੈਂ ਅੱਛੀ ਲੱਗਦੀ ਹਾਂ ਮੇਰੇ ਪਿੱਛੇ ਭਾਗਦੇ ਆ ਜੇ ਲੋਕ ਪੂਰਨ ਚੰਦ ਭਰਾ ਵਾ ਸੀਤਾ ਭੈਣ ਦਾ ਤੇ ਇਹ ਵੀ ਆਪਦੇ ਵੱਲੋਂ ਕੋਸ਼ਿਸ਼ਾਂ ਕਰ ਰਹੇ ਨੇ ਪਰ ਇੱਕ ਗੱਲ ਕੁਛ ਗਲਤੀ ਇਹਨਾਂ ਦੀ ਵੀ ਸਾਨੂੰ ਲੱਗੀ ਵੀ ਜਦੋਂ ਅੱਜ ਤੋਂ 4 ਮਹੀਨੇ ਪਹਿਲਾਂ ਇੱਥੋਂ ਠੀਕ ਹੋ ਕੇ ਗਈ ਆ ਸੀਤਾ ਭੈਣ ਜਦੋਂ ਉੱਥੇ ਸਿੱਧੀ ਇਹ ਬਾਪੂ ਕਹਿੰਦਾ ਮੈਨੂੰ ਨਾਲ ਹੀ ਉੱਧਰ ਨੂੰ ਸਹੁਰਿਆਂ ਨੂੰ ਲੈ ਗਈ ਆਪਦੇ ਧੱਕੇ ਨਾਲ ਉੱਥੇ ਉਹਨਾਂ ਨੇ ਨਹੀਂ ਕੋਪਰੇਟ ਕੀਤਾ ਇਹ ਵਾਪਸ ਆ ਕੇ ਟੈਨਸ਼ਨ ਲੈ ਗਈ ਫਿਰ ਉਹੀ ਕੁਛ ਕਰਨ ਲੱਗ ਗਈ ਅਤੇ 4 ਮਹੀਨੇ ਜਿਹੜਾ ਇਹਨਾਂ ਨੇ ਟਾਈਮ ਉੱਥੇ ਕੱਢਤਾ ਸੜਕਾਂ 'ਤੇ ਘੁੰਮਦੀ ਰਹੀ ਕਿਤੇ ਚੌਂਕ 'ਚ ਲੰਬੀ ਪੈ ਜਾਂਦੀ ਸੀ ਗੱਡੀਆਂ ਰੋਕ ਦਿੰਦੀ ਸੀ ਗੱਡੀਆਂ ਮੂਹਰੇ ਲੰਬੀ ਪੈ ਜਾਂਦੀ ਸੀ ਸੜਕਾਂ 'ਤੇ ਆ 4 ਮਹੀਨੇ ਗਰਮੀ ਦੇ ਮਈ ਜੂਨ ਜੁਲਾਈ ਅਗਸਤ ਇਹਨੇ ਭੈਣ ਨੇ ਸੜਕਾਂ 'ਤੇ ਕੱਢੇ ਅਤੇ ਇਹ ਉਦੋਂ ਹੀ ਜੇ ਕਿਤੇ ਕਿਸੇ ਤਰੀਕੇ ਜਿਹੜੀ ਅੱਜ ਕੋਸ਼ਿਸ਼ ਕੀਤੀ ਅੱਜ ਤੋਂ 4 ਮਹੀਨੇ ਪਹਿਲਾਂ ਵੀ ਹੋ ਸਕਦੀ ਸੀ ਅਤੇ ਇਹਨੂੰ ਇੱਥੇ ਲੈ ਆਉਂਦੇ ਤਾਂ ਜਿਹੜਾ ਦੁੱਖ 'ਚ ਲੈ ਨੇ ਆ ਨਾ ਦੇਖਦੇ ਅੱਗੋਂ ਵੀ ਹੁਣ ਵਾਹਿਗੁਰੂ ਕਿਰਪਾ ਕਰਨ ਸੀਤਾ ਭੈਣ ਠੀਕ ਹੋਵੇ ਅਤੇ ਸੀਤਾ ਭੈਣ ਵਾਸਤੇ ਅਰਦਾਸ ਕਰਿਓ ਇਹਦੀ ਬੇਟੀ ਸ਼ਿਵਾਂਗੀ ਵਾਸਤੇ ਅਰਦਾਸ ਕਰਿਓ ਉਹਨੂੰ ਆਪਣੀ ਮਾਂ ਮਿਲ ਜਾਵੇ ਉਹਨੂੰ ਮਾਂ ਦਾ ਪਿਆਰ ਦੇ ਸਕੇ ਸੀਤਾ ਭੈਣ ਠੀਕ ਹੋ ਜਾਵੇ ਅਤੇ ਬਾਪੂ ਜੋਗਰਾਜ ਬੁੱਢੇ ਬਾਰੇ ਅੱਜ ਵੀ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋਇਆ ਪਿਆ ਆਪਣੀ ਧੀ ਖਾਤਰ ਇਹਦੇ ਵਾਸਤੇ ਵੀ ਅਰਦਾਸ ਕਰਿਓ ਇਹ ਬਜ਼ੁਰਗ ਆਪਣੀ ਧੀ ਦੇ ਸਿਰ 'ਤੇ ਹੱਥ ਰੱਖ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਚਲੋ ਖੜ੍ਹੇ ਹੋ ਚੱਲੀਏ ਆਪਾਂ ਸੁਪਨਿਆਂ ਦੇ ਘਰ ਚੱਲ ਭੈਣੇ ਆ ਜਾ ਚੱਲ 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 ਚਲੋ ਚਲੋ